ਪੰਜਾਬੀ ਸੰਗੀਤ ਨੂੰ ਪਿਆਰ ਕਰਨ ਵਾਲੇ, ਪੰਜਾਂ ਦਰਿਆਵਾਂ ਦੀ ਧਰਤੀ 'ਤੇ ਵੱਸਦੇ ਅਤੇ ਦੂਰ ਦੂਰ ਤੱਕ ਸਮੁੰਦਰਾਂ ਤੋਂ ਪਾਰਲੀਆਂ ਧਰਤੀਆਂ ਤੱਕ ਫੈਲੇ ਮੇਰੇ ਪਿਆਰੇ ਲੋਕੋ, ਮੇਰਾ ਅਦਬ ਅਤੇ ਮੋਹ ਕਬੂਲ ਕਰਨਾ। ਇਹ ਮੇਰੇ ਲਈ ਬੜੇ ਮਾਣ ਵਾਲੇ ਪਲ ਹਨ ਜਦੋਂ ਮੈਂ ਪੰਜਾਬੀ ਗੀਤਕਾਰੀ ਅਤੇ ਗਾਇਕੀ ਦੇ ਇੱਕ ਰੌਸ਼ਨ ਨਾਮ ਦੇਬੀ ਮਖਸੂਸਪੁਰੀ ਦੀ ਇੱਕ ਨਵੀਂ ਸੰਗੀਤਕ ਪੇਸ਼ਕਾਰੀ ਦੇਬੀ ਲਾਈਵ 5 ਸਲਾਮ ਜ਼ਿੰਦਗੀ ਨਾਲ ਤੁਹਾਡਾ ਤਾਰਫ ਕਰਵਾਉਣ ਲੱਗਾ ਹਾਂ। ਦੇਬੀ ਮਖਸੂਸਪੁਰੀ ਆਪਣੇ ਗੀਤਾਂ ਦੇ ਉੱਚੇ ਸੁੱਚੇ ਮਿਆਰ ਲਈ, ਪਿਆਰ ਦੇ ਬੜੇ ਬਾਰੀਕ ਜਜ਼ਬਿਆਂ ਨੂੰ ਚਿਤਰਨ ਲਈ ਅਤੇ ਜ਼ਿੰਦਗੀ ਦੇ ਹਰ ਰੰਗ ਨੂੰ ਆਪਣੇ ਗੀਤਾਂ ਵਿੱਚ ਸਮੋਹ ਲੈਣ ਲਈ ਮਸ਼ਹੂਰ ਹੈ। ਉਹ ਸ਼ਬਦਾਂ, ਸੁਰਾਂ, ਇਨਸਾਨਾਂ ਅਤੇ ਕੁਦਰਤ ਦੀ ਇਬਾਦਤ ਕਰਨ ਵਾਲਾ ਇਨਸਾਨ ਹੈ। ਗੰਧਲੇ ਗੀਤ ਸੰਗੀਤ ਦੇ ਦੌਰ ਵਿੱਚ ਵੀ ਉਸਨੇ ਆਪਣੇ ਆਪ ਨੂੰ ਸੰਗੀਤ ਅਤੇ ਸ਼ਾਇਰੀ ਦੇ ਪਾਵਨ ਸਰਚਸ਼ਮਿਆਂ ਨਾਲ ਜੋੜੀ ਰੱਖਿਆ ਹੈ। ਇਹ ਉਸਦੀ ਹੀ ਸੰਵੇਦਨਾ, ਸੋਹਜ ਅਤੇ ਜੁਰਤ ਹੈ ਕਿ ਉਹ ਆਪਣੀਆਂ ਪੇਸ਼ਕਾਰੀਆਂ ਦੌਰਾਨ ਪੰਜਾਬੀ ਸ਼ਾਇਰੀ ਦੇ ਮੋਤੀਆਂ ਦੀ ਲਿਸ਼ਕਾਰ ਨੂੰ ਵੀ ਯਾਦ ਰੱਖਦਾ ਹੈ। ਆਓ ਸੁਣਦੇ ਹਾਂ ਉਸਦੀ ਨਿੱਘੀ ਮੁਹੱਬਤ ਭਰੀ ਆਵਾਜ਼ ਵਿੱਚ ਪੰਜਾਬ ਦੀ ਮਹਾਨ ਪਰੰਪਰਾ ਦੇ ਹੁਸਨ ਨਾਲ ਰੰਗੇ ਹੋਏ ਗੀਤ। ਅਸੀਂ
ਧੰਨ ਭਾਗ ਅਸੀਂ ਤੇਰੇ ਕੁਕਰ ਸਦਾਈਏ ਦੇਬੀ ਜ਼ਿੰਦਗੀ ਚੋਂ ਕੋਈ ਲੱਖ ਵਾਰੀ ਚਲਾ ਜਾਵੇ ਦੇਬੀ ਜ਼ਿੰਦਗੀ ਚੋਂ ਕੋਈ ਲੱਖ ਵਾਰੀ ਚਲਾ ਜਾਵੇ ਆਪਣੇ ਦਿਲ ਦੇ ਵਿੱਚੋਂ ਕਦੇ ਕੋਈ ਕੱਢਿਆ ਨਹੀਂ ਮੈਂ ਰਹਿਮਤ ਰਹਿਮਤ ਮਿਹਨਤ ਉੱਤੇ ਸਦਾ ਹੀ ਵਿਸ਼ਵਾਸ ਕੀਤਾ ਹੈ ਬਿਲਕੁਲ ਕਿਸਮਤ ਦੇ ਸਹਾਰੇ ਖੁਦ ਨੂੰ ਛੱਡਿਆ ਨਹੀਂ ਰਹਿਮਤ ਪਰਮਾਤਮਾ ਦੀ ਕਿਸਮਤ ਲਿਖਣ ਵਾਲਾ ਵੀ ਉਹੀ ਰਹਿਨੁਮਾਈ ਗੁਰਮੁਖੀ ਬੋਲੀ ਵਿੱਚ ਰੱਬੀ ਕਲਾਮ ਰਚਣ ਵਾਲੇ ਗੁਰੂਆਂ ਸੰਤਾਂ ਭਗਤਾਂ ਸੂਫੀ ਫਕੀਰਾਂ ਦੀ ਆਸ਼ੀਰਵਾਦ ਮਾਪਿਆਂ ਦਾ ਗੁਰੂ ਜਨਾਂ ਦਾ ਇੱਛਾਵਾਂ ਸ਼ੁਭ ਇੱਛਾਵਾਂ ਅਤੇ ਦੁਆਵਾਂ ਤੁਹਾਡੀਆਂ ਸਭ ਦੀਆਂ ਸੋ ਮੈਂ ਤੁਹਾਡੇ ਸਭ ਅੱਗੇ ਨਤਮਸਤਕ ਮੇਰੇ ਵੱਲੋਂ ਵੱਡਿਆਂ ਨੂੰ ਸਤਿਕਾਰ ਛੋਟਿਆਂ ਨੂੰ ਪਿਆਰ ਅਤੇ ਹਾਣੀਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਬਹੁਤ ਮਿਹਰਬਾਨੀ ਬੇਬੀ ਲਾਈਵ 5 ਇਹ ਹੈਟ੍ਰਿਕ ਇਹ ਅਸੀਂ ਨਹੀਂ ਬਣਾਈ ਇਹ ਡਾਕਟਰ ਜੇ ਐਸ ਧਾਲੀਵਾਲ ਸਾਹਿਬ ਦੀ ਹੈਟ੍ਰਿਕ ਹੈ ਉਹਨਾਂ ਦੇ ਨਾਂ 'ਤੇ ਜ਼ੋਰਦਾਰ ਤਾਲੀਆਂ ਮਾਰ ਦਿਓ ਅਖਬਾਰਾਂ ਅਤੇ ਰਸਾਲਿਆਂ 'ਚੋਂ ਮੈਂ ਲੱਭ ਲੱਭ ਤੇਰਾ ਨਾਂ ਵੇਖਾਂ ਤੂੰ ਭਾਵੇਂ ਹੁਣ ਤੱਕ ਨਹੀਂ ਆਇਆ ਮੈਂ ਸਦਾ ਬਨੇਰੇ ਕਾਂ ਵੇਖਾਂ ਹਰ ਤਰਫ ਹੋਵੇ ਤਸਵੀਰ ਤੇਰੀ ਮੈਂ ਅੱਖਾਂ ਹੀ ਅੱਖਾਂ ਬਣ ਜਾਵਾਂ ਦੇਬੀ ਤੂੰ ਜਿੱਧਰ ਨਾ ਹੋਵੇਂ ਮੈਂ ਕਦੀ ਵੀ ਉੱਧਰ ਨਾ ਵੇਖਾਂ ਪਿਛਲੀ ਉਮਰੇ ਘੋੜੀ ਉੱਤੇ ਚੜਿਆ ਨਹੀਂ ਜਾਂਦਾ ਪੌੜੀ ਲਾ ਕੇ ਚੜ ਜਾਓ ਅਗਲੀ ਲਾ ਕੇ ਮਾਰਦੀ ਹੈ ਪਿਛਲੀ ਉਮਰੇ ਘੋੜੀ ਉੱਤੇ ਚੜਿਆ ਨਹੀਂ ਜਾਂਦਾ ਕੰਬਦੇ ਹੱਥੀਂ ਕਿਸੇ ਦਾ ਪੱਲਾ ਫੜਿਆ ਨਹੀਂ ਜਾਂਦਾ ਬਈ ਜਿੱਥੇ ਅੱਖਾਂ ਲੜੀਆਂ ਉੱਥੇ ਲੜਿਆ ਨਹੀਂ ਜਾਂਦਾ ਹਾਏ ਅਣਸਿੱਖੇ ਘੁਮਿਆਰ ਤੋਂ ਭਾਂਡਾ ਘੜਿਆ ਨਹੀਂ ਜਾਂਦਾ ਦੇਬੀ ਜੇ ਹੈ ਜਾਨ ਪਿਆਰੀ ਪਾਸੇ ਹਟ ਜਾਓ ਬਿਨਾਂ ਜੁਰਤ ਤੋਂ ਇਸ਼ਕ ਮੈਦਾਨ ਚ ਖੜਿਆ ਨਹੀਂ ਜਾਂਦਾ ਪੀਂਗ ਚੜਾ ਕੇ ਵੇਖ ਫੁਲਾਰਾ ਦੇਵਾਂਗੇ ਤੂੰ ਬਾਤ ਇਸ਼ਕ ਦੀ ਛੇੜ ਹੁੰਗਾਰਾ ਦੇਵਾਂਗੇ ਹੋ ਲੈ ਦੇ ਕੇ ਇੱਕ ਜਾਨ ਹੈ ਦੇਬੀ ਸਰਫੇ ਦੀ ਤੈਨੂੰ ਲੋੜ ਪਈ ਤਾਂ ਯਾਰਾ ਦੇਵਾਂਗੇ
ਸੀ ਆਲੇ ਕੁੱਲ ਦੁਨੀਆ ਸੋਹਣੀ ਲੱਗਦੀ ਸੋਹਣੀ ਲੱਗਦੀ।